ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਮਹੱਲਾ ਪੰਜਵਾਂ। ਪ੍ਰਥਮੇ ਗਰਭ ਵਾਸ ਤੇ ਟਰਿਆ, ਪੁੱਤਰ ਕਲੱਤਰ ਕੁਟੰਬ ਸੰਗ ਜੁਰਿਆ, ਭੋਜਨ ਅਨਕ ਪ੍ਰਕਾਰ ਬਹੁ ਕੱਪਰੇ। ਹਾਂ, ਕੱਪਰੇ ਥੋੜਾ ਜਿਹਾ ਕੱਸ ਕੇ ਬੋਲਣਾ। ਭੋਜਨ ਅਨਕ ਪ੍ਰਕਾਰ ਬਹੁ ਕੱਪਰੇ। ਸਰ ਪਰ ਗਵਨ ਕਰਹਿ ਗੇ ਬਪੁਰੇ, ਸਰ ਪਰ ਤੇ ਲਾ ਕਵਨ ਅਸਥਾਨ ਜੋ ਕਬਹੁ ਨਾ ਟਰੈ। ਕਬਹੁ ਕਬਹੁ ਉਚਾਰਨ ਕਰਨਾ, ਔਂਕੜ ਹੈ ਨਾ, ਕਬਹੁ ਤਾਂ ਦਲੈਂਕੜ ਲੱਗ ਜਾਣਗੇ। ਕਵਨ ਅਸਥਾਨ ਜੋ ਕਬਹੁ ਨਾ ਟਰੈ, ਕਵਨ ਸ਼ਬਦ ਜੇਤ ਦੁਰਮਤ ਹਰੈ ਰਹਾਉ, ਇੰਦਰਪੁਰੀ ਮਹਿ ਸਰਪਰ ਮਰਣਾ, ਬ੍ਰਹਮਪੁਰੀ ਨਿਹਚਲ ਨਹੀਂ ਰਹਿਣਾ, ਸ਼ਿਵਪੁਰੀ ਕਾ ਹੋਏਗਾ ਕਾਲਾ, ਤ੍ਰੈ ਗੁਣ ਮਾਇਆ ਬਿਨਸ ਬਿਤਾਲਾ, ਗਿਰ ਤਰ ਧਰਣ ਗਗਨ ਅਰ ਤਾਰੇ, ਰਵ ਸੱਸ ਪਵਨ ਪਾਵਕ ਨੀਰਾਰੇ। ਸੱਸ ਨੀ ਕਹਿਣਾ, ਸੱਸ ਪੂਲਾ ਬੋਲਣਾ, ਚੰਦਰਮਾ। ਸੱਸ ਦਾ ਅਰਥ ਹੈ ਚੰਦਰਮਾ, ਸੱਸ ਕਹਿ ਦਿੱਤਾ ਤਾਂ ਫਿਰ ਅਰਥ ਹੋਰ ਹੋ ਜਾਣਾ। ਦਿਨ ਸਰੈਣ ਵਰਤ ਅਰ ਭੇਦਾ, ਸਾਸਤ ਸਿਮ੍ਰਿਤ ਬਿਨਸਹ ਗੇ ਬੇਦਾ। ਗੇ ਦੇ ਵਿੱਚ ਹਾਹੇ ਤੇ ਗੱਗੇ ਦੇ ਵਿੱਚ ਡੈਸ਼ ਦੇ ਦੇਣੀ ਹੈ, ਬਿਨਸਹ ਗੇ ਬੇਦਾ। ਤੀਰਥ ਦੇਵ ਦੇਹੁਰਾ ਪੋਥੀ, ਮਾਲਾ ਤਿਲਕ ਸੋਚ ਪਾਕ ਹੋਤੀ, ਧੋਤੀ ਡੰਡੌਤ ਡੰਡੌਤ ਉੱਤੇ ਟਿੱਪੀ ਲੱਗੀ ਹੈ, ਜੇ ਪੋਲਾ ਬੋਲਾਂਗੇ ਫਿਰ ਬਿੰਦੀ ਨਾਲ ਡੰਡੌਤ, ਟਿੱਪੀ ਨਾਲ ਡੰਡੌਤ। ਧੋਤੀ ਡੰਡੌਤ ਪ੍ਰਸਾਦਨ ਭੋਗਾ, ਗਵਨ ਕਰੈ ਗੋ ਸਗਲੋ ਲੋਗਾ। ਕਰੈ ਗੋ ਇਉਂ ਇਹ ਲਮਕਾ ਕੇ ਜੇ ਬੋਲਣਾ, ਗਵਨ ਕਰੈ ਗੋ ਸਗਲੋ ਲੋਗਾ। ਗਵਨ ਕਰੈ ਗੋ ਸਗਲੋ ਲੋਗਾ, ਜਾਤ ਵਰਨ ਤੁਰਕ ਅਰ ਹਿੰਦੂ, ਪਾਸ ਪੰਖੀ ਅਨਕ ਜੋਨ ਜਿੰਦੂ। ਅਨਕ ਜੋਨ ਜਿੰਦੂ, ਨਿੰਨੇ ਦੀ ਸਿਹਾਰੀ ਵੀ ਲਾਉਣੀ ਹੈ, ਅਨਕ ਜੋਨ ਜਿੰਦੂ। ਸਗਲ ਪਾਸਾਰ ਦਿਸੈ ਪਾਸਾਰਾ, ਬਿਨਸ ਜਾਏ ਗੋ ਸਗਲ ਆਕਾਰਾ, ਸਹਿਜ ਸਿਫਤ ਭਗਤ ਤਤ ਗਿਆਨਾ। ਹਾਂਜੀ, ਵਿਸਰਾਮ ਇੱਥੇ ਵੀ ਲੱਗ ਜਾਂਦਾ ਹੈ, ਸਹਿਜ ਸਿਫਤ ਭਗਤ, ਪਰ ਚਾਲ ਅਨੁਸਾਰ ਇੱਥੇ ਹੈ, ਸਹਿਜ ਸਿਫਤ ਭਗਤ ਤਤ ਗਿਆਨਾ। ਸਦਾ ਆਨੰਦ ਨਿਹਚਲ ਸੱਚ ਥਾਨਾ, ਤਹਾ ਸੰਗਤ ਸਾਧ ਗੁਣ ਰਸੈ, ਅਨਭਉ ਨਗਰ ਤਹਾ ਸਦ ਵਸੈ। ਇਹ ਜਿਹੜਾ ਅਨਭਉ ਹੈ ਨਾ, ਇਹ ਵਿੱਚ ਡੈਸ਼ ਜੀ ਦੇ ਕੇ ਉਚਾਰਨ ਕਰਨਾ, ਅਨਭਉ ਇਕੱਠਾ ਨੀ ਕਹਿ ਦੇਣਾ, ਅਨਭਉ ਨਗਰ ਯਾਨੀ ਨਖੇਰ ਕੇ ਜੇ ਪੜ੍ਹਨਾ ਸੋਹਣੇ ਜੇ ਢੰਗ ਨਾਲ, ਅਨਭਉ ਨਗਰ ਤਹਾ ਸਦ ਵਸੈ। ਤਹਿ ਭਉ ਭਰਮਾ ਸੋਗ ਨਾ ਚਿੰਤਾ, ਆਵਣ ਜਾਵਣ ਮਿਰਤ ਨਾ ਹੋਤਾ, ਤਹਿ ਸਦਾ ਆਨੰਦ ਅਨਹਤ ਆਖਾਰੇ, ਭਗਤ ਵਸਹਿ ਕੀਰਤਨ ਆਧਾਰੇ, ਪਾਰ ਬ੍ਰਹਮ ਕਾ ਅੰਤ ਨਾ ਪਾਰ, ਕੌਣ ਕਰੈ ਤਾ ਕਾ ਵਿਚਾਰ, ਕਹੁ ਨਾਨਕ ਜਿਸ ਕਿਰਪਾ ਕਰੈ, ਨਿਹਚਲ ਥਾਨ ਸਾਧ ਸੰਗ ਤਰੈ। ਗੌੜੀ ਮਹੱਲਾ ਪੰਜਵਾਂ।
ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ, ਜੋ ਜਿੰਨੇ ਵੀ ਪਦ ਹਨ ਉੱਥੇ ਯਮਕ ਲਾ ਦੇਣੀ ਹੈ, ਜੋ ਇਸ ਮਾਰੇ ਸੋਈ ਪੂਰਾ, ਜੋ ਇਸ ਮਾਰੇ ਤਿਸ ਹੈ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁੱਖ ਜਾਈ, ਜੋ ਐਸਾ ਕੋਈ ਜੇ ਦੁਬਦਾ ਮਾਰਗ ਵਾਵੈ, ਐਸਾ ਕੋਈ ਜੇ ਦੁਬਦਾ ਮਾਰਗ ਵਾਵੈ, ਇਸ ਹੈ ਮਾਰ ਰਾਜ ਜੋਗ ਕਮਾਵੈ ਰਹਾਉ, ਜੋ ਇਸ ਮਾਰੇ ਤਿਸ ਕੋ ਭਉ ਨਾਹੇ, ਜੋ ਇਸ ਮਾਰੇ ਸੋ ਨਾਮ ਸਮਾਹੇ, ਜੋ ਇਸ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੈ, ਤਿਸ ਕੀ ਤ੍ਰਿਸ਼ਨਾ ਬੁਝੈ, ਬੁਝੈ ਪੂਲਾ ਬੁਲਣਾ, ਜੋ ਇਸ ਮਾਰੇ ਸੋ ਦਰਗਹਿ ਸਿੱਜੈ, ਸਿੱਜੈ ਕਸ ਕੇ ਉਚਾਰਨ ਕਰ, ਜੋ ਇਸ ਮਾਰੇ ਸੋ ਧਨਵੰਤਾ, ਜੋ ਇਸ ਮਾਰੇ ਸੋ ਪਤਵੰਤਾ, ਜੋ ਇਸ ਮਾਰੇ ਸੋਈ ਜਤੀ, ਜੋ ਇਸ ਮਾਰੇ ਤਿਸ ਹੋਵੈ ਗਤੀ, ਜੋ ਇਸ ਮਾਰੇ ਤਿਸ ਕਾ ਆਇਆ ਗਨੀ, ਜੋ ਇਸ ਮਾਰੇ ਸੋ ਨਿਹਚਲ ਧਨੀ, ਜੋ ਇਸ ਮਾਰੇ ਸੋ ਵੱਡ ਭਾਗਾ, ਜੋ ਇਸ ਮਾਰੇ ਸੋ ਅਨਦਿਨ ਜਾਗਾ, ਜੋ ਇਸ ਮਾਰੇ ਸੋ ਜੀਵਨ ਮੁਕਤਾ, ਜੋ ਇਸ ਮਾਰੇ ਤਿਸ ਕੀ ਨਿਰਮਲ ਜੁਗਤਾ, ਜੋ ਇਸ ਮਾਰੇ ਸੋਈ ਸੋ ਗਿਆਨੀ, ਸੁਗਿਆਨੀ ਪਾਠ ਇਕੱਠਾ ਹੀ ਕਰਨਾ, ਸੋ ਗਿਆਨੀ ਵੱਖਰਾ ਨਹੀਂ, ਜੋ ਇਸ ਮਾਰੇ ਸੋ ਸਹਿਜ ਧਿਆਨੀ, ਜੋ ਇਸ ਮਾਰੀ ਬਿਨ ਥਾਏ ਨਾ ਪਰੈ, ਇੱਥੇ ਜੋ ਨਹੀਂ ਹੈ, ਇਸ ਮਾਰੀ ਬਿਨ ਥਾਏ ਨਾ ਪਰੈ, ਕੋਟ ਕਰਮ ਜਾਪ ਤਪ ਕਰੈ, ਜਾਪ ਤਪ ਕਰੈ, ਕੋਟ ਕਰਮ ਜਾਪ ਤਪ ਕਰੈ, ਇਸ ਮਾਰੀ ਬਿਨ ਜਨਮ ਨਾ ਮਿਟੈ, ਇਸ ਮਾਰੀ ਬਿਨ ਜਮ ਤੇ ਨਹੀਂ ਛੁੱਟੈ, ਇਸ ਮਾਰੀ ਬਿਨ ਗਿਆਨ ਨਾ ਹੋਈ, ਇਸ ਮਾਰੀ ਬਿਨ ਜੂਠ ਨਾ ਧੋਈ, ਇਸ ਮਾਰੀ ਬਿਨ ਸਭ ਕਿਛ ਮੈਲਾ, ਇਸ ਮਾਰੀ ਬਿਨ ਸਭ ਕਿਛ ਜੌਲਾ, ਜਾ ਕੋ ਭਏ ਕਿਰਪਾਲ ਕਿਰਪਾ ਨਿਧ, ਜਾ ਕੋ ਭਏ ਕਿਰਪਾਲ ਕਿਰਪਾ ਨਿਧ, ਤਿਸ ਭਈ ਖਲਾਸੀ ਹੋਈ ਸਗਲ ਸਿੱਧ, ਗੋਰ ਦੁਬਦਾ ਜਾ ਕੀ ਹੈ ਮਾਰੀ, ਇਹ ਵਿਸਰਾਮ ਧਿਆਨ ਨਾਲ ਲਾਉਣਾ, ਜਿਸ ਤਰ੍ਹਾਂ ਲਾਇਆ ਗਿਆ ਹੈ ਗੁਰ, ਇੱਥੇ ਵਿਸਰਾਮ ਲਾਉਣਾ ਹੈ, ਗੁਰ ਦੁਬਿਧਾ ਜਾ ਕੀ ਹੈ ਮਾਰੀ, ਕਹੋ ਨਾਨਕ ਸੋ ਬ੍ਰਹਮ ਵਿਚਾਰੀ, ਗੌੜੀ ਮਹੱਲਾ ਪੰਜਵਾ, ਹਰ ਸਿਉ ਜੁਰੈ ਤਾਂ ਸਭ ਕੋ ਮੀਤ, ਹਰ ਸਿਉ ਜੁਰੈ ਤਾਂ ਨਿਹਚਲ ਚੀਤ, ਹਰ ਸਿਉ ਜੁਰੈ ਨਾ ਵਿਆਪੈ ਕਾੜਾ, ਕਾੜਾ ਭਾਰਾ ਉਚਾਰਨ ਕਰਨਾ, ਹਲੰਤ ਵੀ ਲੱਗਿਆ ਹੋਇਆ, ਹਰ ਸਿਉ ਜੁਰੈ ਤਾ ਹੋਇ ਨਿਸਤਾਰਾ, ਰੇ ਮਨ ਮੇਰੇ ਤੂੰ ਹਰ ਸਿਉ ਜੁਰ, ਕਾਜ ਤੁਹਾਰਾ ਨਾਹੀ ਹੋਰ ਰਹਾਵ, ਵੱਡੇ ਵੱਡੇ ਜੋ ਦੁਨੀਆਦਾਰ, ਕਾਹੂ ਕਾਜ ਨਾਹੀ ਗਾਵਾਰ, ਹੈ ਵਿਸਰਾਮ ਧਿਆਨ ਨਾਲ ਲਾਉਣਾ, ਵੱਡੇ ਵੱਡੇ ਜੋ ਦੁਨੀਆਦਾਰ, ਕਾਹੂ ਕਾਜ ਨਾਹੀ, ਇੱਥੇ ਵਿਸਰਾਮ ਲਾਉਣਾ ਹੈ ਗਾਵਾਰ, ਹਰ ਕਾ ਦਾਸ ਨੀਚ ਕੁਲ ਸੁਣਹਿ, ਤਿਸ ਕੈ ਸੰਗ ਖਿਨ ਮਹਿ ਉਧਰਹਿ, ਕੋਟ ਮੱਜਨ ਜਾ ਕੈ ਸੁਣ ਨਾਮ,
ਹਾਂਜੀ ਠੀਕ ਹੈ ਮੱਜਨ। ਕੋਟ ਪੂਜਾ ਜਾ ਕੇ ਹੈ ਧਿਆਨ, ਕੋਟ ਪੁੰਨ ਸੁਣ ਹਰ ਕੀ ਬਾਣੀ। ਕੋਟ ਪੁੰਨ ਇੱਥੇ ਵਿਸਰਾਮ, ਸੁਣ ਹਰ ਕੀ ਬਾਣੀ। ਕੋਟ ਫਲਾ ਗੁਰ ਤੇ ਵਿਦ ਜਾਣੀ, ਮਨ ਆਪਣੇ ਮਹਿ ਫਿਰ ਫਿਰ ਚੇਤ। ਬਿਨਸ ਜਾਹਿ ਮਾਇਆ ਕੇ ਹੇਤ, ਹਰ ਅਵਿਨਾਸੀ ਤੁਮਰਾ ਸੰਗ। ਮਨ ਮੇਰੇ ਰਚ ਰਾਮ ਕੈ ਰੰਗ, ਜਾ ਕੈ ਕਾਮ ਉਤਰੈ ਸਭ ਭੂਖ। ਜਾ ਕੈ ਕਾਮ ਨ ਜੋਹ ਦੂਤ, ਜਾ ਕੈ ਕਾਮ ਤੇਰਾ ਵਡ ਗਮਰ। ਜਾ ਕੈ ਕਾਮ ਹੋਵੇ ਤੂੰ ਅਮਰ, ਜਾ ਕੈ ਚੱਕਰ ਕਉ। ਜਾ ਕੇ ਚੱਕਰ ਕਉ, ਜਾ ਕੇ ਚੱਕਰ ਕਉ ਨਹੀਂ ਦਾਨ। ਜਾ ਕੇ ਚੱਕਰ ਕਉ ਨਹੀਂ ਬਾਨ, ਜਾ ਕੈ ਦਫ਼ਤਰ ਪੁੱਛੈ ਨਾ ਲਿਖਾ। ਤਾ ਕੀ ਚੱਕਰੀ ਕਰਹ ਵਿਸੇਖਾ, ਤਾ ਹਾਂਜੀ ਤਾ ਕੀ ਚੱਕਰੀ ਕਰਹੋ ਵਿਸੇਖਾ। ਜਾ ਕੈ ਊਨ ਨਾਹੀ ਕਾਹੂ ਬਾਤ, ਏਕਹਿ ਆਪ ਅਨੇਕਹਿ ਭਾਤ। ਜਾ ਕੀ ਦ੍ਰਿਸ਼ਟ ਹੋਏ ਸਦਾ ਨਿਹਾਲ, ਮਨ ਮੇਰੇ ਕਰ ਤਾ ਕੀ ਕਾਲ। ਨਾ ਕੋ ਚਤੁਰ ਨਾਹੀ ਕੋ ਮੂੜਾ, ਨਾ ਕੋ ਚਤੁਰ ਨਾਹੀ ਕੋ ਮੂੜਾ। ਇਹ ਨਾ ਪਦਾਂ ਤੇ ਯਾਨੀ ਨਾ ਤੇ ਪਹਿਲੇ ਤੇ ਯਮਕ ਹੈ, ਨਾਹੀ ਤੇ ਵੀ ਯਮਕ ਹੈ। ਨਾ ਕੋ ਚਤੁਰ ਨਾਹੀ ਕੋ ਮੂੜਾ, ਨਾ ਕੋ ਹੀਣ ਨਾਹੀ ਕੋ ਸੂਰਾ। ਨਾਹੀ ਕੋ ਐ ਨੀ ਬੋਲਣਾ, ਨਾ ਕੋ ਹੀਣ ਨਾਹੀ ਕੋ ਸੂਰਾ। ਨਾ ਕੋਈ ਹੀਣ ਯਾਨੀ ਕਮਜ਼ੋਰ ਮਾੜਾ ਪੁਰਸ਼ ਹੈ, ਤੇ ਨਾਹੀ ਨਹੀਂ ਨਾ ਹੀ ਕੋਈ ਸੂਰਮਾ ਯਾਨੀ ਬਹਾਦੁਰ ਤਾਕਤਵਰ ਬਲਵਾਨ ਪੁਰਸ਼। ਜਿਤ ਕੋ ਲਾਇਆ ਤਿਤ ਹੀ ਲਾਗਾ, ਅਸਲ ਵਿਚ ਜਿਤ ਕੋ ਲਾਇਆ ਜਿਥੇ ਕਿਸੇ ਨੂੰ ਲਾਇਆ ਹੈ ਪਰਮੇਸ਼ਰ। ਸੇਵ ਸੋ ਸੇਵਕ ਨਾਨਕ ਜਿਸ ਭਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।